पे परवाना तू लोला परवाह डरिया कर तू हर दम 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 कर दवाई दम देने ने दम परिया कर चांदी दिया गिन गिन चांदी दिया गिन गिन ठीक रिया ना रात दिने तू मरिया कर ओह पल विच जल थल कर दिंदा है साकर सोच के तरिया करिए दुनिया तिलकन बाजिए। अज असी थोड़ी गल करवा रहे हैं बहुत बजुर्ग साढ़े गायक जोड़े है जोड़े कि पिछली सदी के तीसरे के हक के जन्म होया गुरपाल सिंह जी पाल जोड़े कि कोटपुरा के रह रहे हैं तो हूँ भी गायकी जी उन्होंने नाल जुड़ी हुई है तो वो इस उम्र के भी वह गायकी उन्होंने प्रफुल्लित किया हो हमेशा ही उन्होंने जी गायकी समाजिक रीतियों के विरुद्ध जी आवाज़ बुलंद की है। अज असी अजीते पाठकों की उन्होंने गलबात करवा रहे हैं गुरपाल सिंह पाल जी अजीत वैब टीवी से अभी थोड़ा स्वागत करते हैं तुम अपने जीवन बारे संखेप चानना अजीते पाठकों नाल पाओ। गुरुवार साहब मेरा जन्म जरा डिस्ट्रिक्ट लुधियाने का है पिंड कनेज मैं सामने पढ़ता रहा धर्मेंद्र मेरा क्लास फैलो है मैं अपना मेरा अजीज आ योगराज सिंह जी ये मेरे ताए के लड़के ने मेरे तो बहुत छोटे उम्र के तीसरे ब्याह तो पैदा हुए सी। अच्छा जी बाकी ये है भी पहला पहला मैं लुक के ही गाँव रहा गायकी साढ़े उन्होंने करद ने भी कहना भी ये मरासी पुणा असं नहीं गाँव देना मैं अंदरला कुंडा बंद करके बही जाना गाँव मैं मरासी मेरे ताया जी कह लगे क्या मरासियों वाला काम है योगराज जी पिता जी सतारा सैक्टर से अस बैठे थे ताया जी मैं ताया जी मैं शौक है मैं तो गाँवना मैनू मैं कोई पैसे वास्ते नहीं कर रहा मैं कला वेखी नहीं आई तक दो दिल फुल रेडियो स्टेशन के टेलीविजन वालों मिल जाए वो वक्री गल है मैं पैसे कारण देख कदे नहीं गया किसी को तो अपने शौक न गाया है। फिर मैं ताया जी ने पूछा जब योगराज क्रिकेट छड़ के इधर फिल्मा च आ गया मैं ताया जी हूँ अपना योगराज फिल्मा च काम करता है तो थोनू मेरी गायकी चुभती सी तो कह लगे ऐसे ही होता है मैं क्या फिर ये भी ऐसे ही होता है जी दिल का शौक है मैं की करा मेरे पास फिर अस बैठे भी रहे उन्होंने नाल दो ढाई सौ गीत मेरा रिकॉर्ड होया थोड़े जे समय च मैं तुम्हें दस दया भाई मैं ड्यूट किसे कुड़ी ना नहीं कराया जसविंदर बराड़ ने थोड़ा जहा मेरे नाल मैनू उन्हें रिक्वेस्ट की मेरे आपा गीत रिकॉर्ड करा दे फिर मैं कराता डिलूट वो बाकी मैं नहीं कराया। पाल जी तुम कहने कि शौक के तौर पर गायकी लिया जी तुम जो उस वक्त जी गायकी आरंभ की है जो कि गायकी की इन्नी आमदन नहीं सी नहीं बहुत घट होंगे क्योंकि जो गीत होंगे धार्मिक होंगे सके सिक्ख्यादायक होंगे सके तो तुम जो घर का आपका जो किस तरह कारोबार चलाते सके या कोई होर प्रोफेशन से को मेरे उस्ताद गुरचरण सिंह सिंह जसवंत सिंह भावरा साहब उन्होंने बार कृपा हुई है ये परिवारक प्रोग्राम चलते ही रहता सी जी ये कोई बारी वड्डी गल नहीं है पैसा कोई अकाल बख्शिश है ये हमला ही रहता हुंदा इन खान पीने योग क्योंकि परलबत पहला बनी पिछों शरीर बने बाबे ने दे तुरिया होना नीर साहब चाहिए तुसी जड़े गायकी दे विच किस तरह के गीतों नूं तरजीह दित्ती है। मैं जी गायकी दे विच सुधारक मतलब सुधारन वास्ते गीत गाए दुनिया पुत्र पैसे की आखी गल सची जाती है पैसा जिमें नचाई जाता दुनिया नची जाती तो पाली पानी खूह तो परे बार मां सौ जा मां मुंतरी घटते हुए सुनिया रहा यानी यह समाजिक गीत सीगे बाबू सिंह मान और भी बहुत समाजिक गीत लिखे ने पहला कमाल कर उन्होंने गीत भी मैं बहुत गाए अच्छा थोड़ा गीत जो पाली खूह से परे पानी पिछोकड़ा पाली की है की करैक्टर है गीत
ਪਾਲੀ ਜਿਹੜਾ ਗੀਤ ਹੈ ਗੁਰਦੀਪ ਘੋਲੀਏ ਦਾ ਲਿਖਿਆ ਹੋਇਆ, ਉਹਦੇ ਆਪਣੇ ਦਰਾਂ 'ਚ ਬੈਠ ਕੇ ਲਿਖਿਆ, ਉਹਦੇ ਦਰਾਂ 'ਚ ਖੁਸ਼ੀ ਸੀ, ਖੁਸ਼ੀ ਹਲੇ ਵੀ ਮੌਜੂਦ ਆ, ਉਹਨੂੰ ਰੰਗ ਰੂੰਗ ਕਰਕੇ ਰੱਖਿਆ ਪਿੰਡ ਵਾਲਿਆਂ ਨੇ, ਅਤੇ ਉਹਦੇ 'ਤੇ ਕੁੜੀਆਂ ਚੁੜੀਆਂ ਪਾਣੀ ਭਰਦੀ, ਉਹਨੂੰ ਇਹ ਲਿਖਿਆ ਸੀ ਬਿੰਦੋ ਬਾਣੀ ਮੂੰਹ ਤੋਂ ਭਰੇ, ਮੈਂ ਬਿੰਦੋ ਸ਼ਬਦ ਕੱਟ ਕੇ ਅਤੇ ਪਾਲੀ ਲਾਤਾ, ਪਾਲੀ ਸ਼ਰੇ ਮਤਲਬ ਪਾਲੀ ਨੂੰ ਪੱਪਾ ਲੱਗਦਾ, ਪਾਣੀ ਨੂੰ ਪੱਪਾ ਲੱਗਦਾ, ਉਹਨੂੰ ਕਰਨਾ ਉਹਨੂੰ ਕਰਨਾ, ਨਾਨੇ ਨੂੰ ਬੇਰੀ ਲੱਲੇ ਨੂੰ ਬੇਰੀ, ਦੋ ਅੱਖਰ ਉਹਨੇ ਦੋ ਅੱਖਰ ਉਹਨੇ, ਇਹਨੂੰ ਸ਼੍ਰੇਸ਼ਟ ਅਲੰਕਾਰ ਕਹਿੰਦੇ ਨੇ, ਤਾਂ ਇਹ ਲੋਕਾਂ ਦੀ ਜ਼ੁਬਾਨ 'ਤੇ ਚੜਿਆ, ਗੀਤ ਸਚਿਆਈ ਹੈ, ਪਾਲੀ ਪਾਣੀ ਖੂਹ ਤੋਂ। ਤੁਸੀਂ ਤੁਹਾਡੇ ਗੀਤਾਂ ਦੇ ਵਿੱਚ ਜਿਹੜੀ ਹੈ ਪੰਜਾਬ ਦੀ ਜਿਹੜੀ ਹੈ ਪ੍ਰਾਂਤਮ ਜਿਹੜੀ ਝਲਕ ਚਮਕਦੀ ਹੈਗੀ ਹੈ, ਪੰਜਾਬੀ ਵਿਰਸੇ ਨਾਲ ਜੁੜੇ ਹੋਏ ਨੇ ਗੀਤ ਤੁਹਾਡੇ, ਅਤੇ ਤੁਹਾਡੇ ਧਾਰਮਿਕ ਗੀਤ ਵੀ ਤੁਸੀਂ ਬੜੇ ਵਧੀਆ ਪੇਸ਼ ਕੀਤੇ ਨੇ, ਤੁਹਾਡਾ ਇੱਕ ਬੜਾ ਮਕਬੂਲ ਪੰਜਾਬੀ ਗੀਤ ਧਾਰਮਿਕ ਗੀਤ ਹੈ ਸਿੱਖੀ ਦਾ ਬੂਟਾ, ਕਿੰਨੀਆਂ ਚੰਨ ਲੈਣਾ ਸਾਨੂੰ ਤੁਸੀਂ ਇਹ ਰਚਨਾ ਪ੍ਰੋਫੈਸਰ ਮੋਹਨ ਸਿੰਘ ਹੋਰਾਂ ਦੀ ਹੈ, ਇਹਦੇ ਬਾਰੇ। ਉਹ ਕਿਹੜਾ ਬੂਟਾ ਏ ਹਰ ਥਾਂ ਜੋ ਪਲਦਾ ਏ, ਆਰੇ ਦਿਆਂ ਦੰਦਿਆਂ ਤੇ ਰੰਬੀ ਦੀਆਂ ਤਾਰਾਂ ਤੇ, ਖੈਬਰ ਦਿਆਂ ਦਰਿਆਂ ਵਿੱਚ ਸਰਸਾ ਦੀਆਂ ਲਹਿਰਾਂ ਤੇ, ਸਤਲੁਜ ਦੇ ਕੰਢੇ ਤੇ ਲੱਖੀ ਦੇ ਜੰਗਲ ਵਿੱਚ, ਰੋੜਾਂ ਵਿੱਚ ਰੱਕੜਾਂ ਵਿੱਚ ਬੰਜਰਾਂ ਵਿੱਚ ਚੱਕੜਾਂ ਵਿੱਚ, ਗੜਿਆਂ ਵਿੱਚ ਮੀਹਾਂ ਵਿੱਚ ਸਰਹੰਦ ਦੀਆਂ ਨੀਹਾਂ ਵਿੱਚ। ਪਿਛਲੇ 6 ਦਹਾਕਿਆਂ ਤੋਂ ਜਿਹੜੇ ਗਾਇਕੀ ਪੇਸ਼ ਕਰ ਰਹੇ ਹੋ, ਬੜੀ ਵਧੀਆ ਪੰਜਾਬੀ ਗਾਇਕੀ ਨਾਲ ਜੁੜੇ ਹੋਏ ਹੋ ਤੁਸੀਂ, ਅਤੇ ਤੁਹਾਨੂੰ ਬੜੇ ਸਨਮਾਨ ਸਨਮਾਨ ਜਿਹੜੇ ਹੋਏ ਆ ਤੁਹਾਡੇ, ਕੋਈ ਵਕਾਰੀ ਸਨਮਾਨ ਵੀ ਤੁਹਾਨੂੰ ਸਰਕਾਰ ਜਾਂ ਕੋਈ ਗੈਰ ਸਰਕਾਰੀ ਸੰਸਥਾਵਾਂ ਨੇ ਦਿੱਤਾ ਜੀ? ਮੈਨੂੰ ਪ੍ਰੋਫੈਸਰ ਮੋਹਨ ਸਿੰਘ ਹੋਰਾਂ ਦੇ ਮੇਲੇ 'ਤੇ ਵੀ ਸਨਮਾਨ ਦਿੱਤਾ ਗਿਆ ਸੀ, ਸਾਨੂੰ ਸਿੱਖਿਆ ਬੂਟਾ ਗਾਉਣ ਕਰਕੇ, ਹੋਰ ਕਈ ਥਾਵਾਂ 'ਤੇ ਮੇਰੇ ਯਾਰ ਨੇ ਇੰਨੀਆਂ ਥਾਵਾਂ 'ਤੇ ਮੈਨੂੰ ਜਿਹੜੇ ਅੱਜ ਤੇ ਪੰਜਾਬ ਖਾਸ ਕਰਕੇ ਦੇਸ਼ ਨੂੰ ਪੰਜਾਬੀਆਂ ਨੂੰ ਖਾਸ ਕਰਕੇ ਚੈਲੇਂਜ ਦੇ ਤੌਰ 'ਤੇ ਲਈ ਜਾ ਰਹੀ ਹੈ ਗੱਲ, ਕਿ ਜਿਹੜੀ ਗਾਇਕੀ ਮੌਜੂਦਾ ਗਾਇਕੀ ਹੈਗੀ ਹੈ ਜੀ, ਉਸ ਦੇ ਵਿੱਚ ਜਿਹੜਾ ਹੈਗਾ ਪੰਜਾਬੀ ਪਹਿਰਾਵਾ, ਪੰਜਾਬੀ ਕਲਚਰ ਘੱਟ ਹੈ, ਪੱਛਮੀ ਪਹਿਰਾਵਾ ਅਤੇ ਪੱਛਮੀ ਜਿਹੜਾ ਹੈਗਾ ਉੱਥੋਂ ਦੇ ਦੇਸ਼ ਜਿਹੜੇ ਕੰਟਰੀ ਹੈਗੇ ਜਾਂ ਕੋਈ ਬਾਹਰਲੇ ਦੇਸ਼ ਹੈਗੇ ਨੇ, ਉਹਦਾ ਜ਼ਿਆਦਾ ਦਿਖਾਵਾ ਦਿਖਾਇਆ ਜਾਂਦਾ ਹੈ ਇਹਦੇ ਪੰਜਾਬੀ ਗਾਇਕੀ ਦੇ ਵਿੱਚ, ਜਿਹੜਾ ਹੁਣ ਜਿਹੜੇ ਪੰਜਾਬ ਦੇ ਜਿਹੜੇ ਪੁਰਾਣੇ ਹੈਗੇ ਪਿੰਡਾਂ ਨੂੰ ਅਤੇ ਲੋਕਾਂ ਨੂੰ ਬਹੁਤ ਘੱਟ ਦਿਖਾਇਆ ਜਾਂਦਾ ਹੈਗਾ, ਅਤੇ ਤੁਹਾਡੇ ਪਹਿਲੇ ਜਿਹੜੇ ਗਾਇਕੀ ਸੀ ਬੜੀ ਸਾਫ਼ ਸੁਥਰੀ ਸੀਗੀ, ਕਿ ਉਹਦੇ ਵਿੱਚ ਪੰਜਾਬ ਦੀ ਲੜਕੀ ਦਾ ਰੋਲ ਸੀ, ਉਹਦੇ ਵਿੱਚ ਪੰਜਾਬ ਦੇ ਕਿਸਾਨ ਦਾ ਰੋਲ ਸੀ, ਪੰਜਾਬ ਦੇ ਜੱਟ ਦਾ ਰੋਲ ਸੀ, ਇੱਕ ਸਧਾਰਨ ਵਿਅਕਤੀ ਦਾ ਰੋਲ ਸੀਗਾ, ਤੁਸੀਂ ਉਸ ਗਾਇਕੀ ਅਤੇ ਇਸ ਗਾਇਕੀ ਦੇ ਵਿੱਚ ਕੀ ਫਰਕ ਸਮਝਦੇ ਹੋ? ਫਰਕ ਤਾਂ ਜੀ ਬਹੁਤ ਤਕੜਾ ਫਰਕ ਹੈ, ਅੱਜ ਦੀ ਗਾਇਕੀ ਤਾਂ ਹੈ ਵੀ ਥੋੜ੍ਹਾ ਜਿਹਾ ਗਾ ਜੋ ਆਵਾਜ਼ ਉੱਚੀ ਨੀਵੀਂ ਹੋ ਸਕਦੀ, ਆਵਾਜ਼ ਤਿੱਖੀ ਹੋ ਜਾਂਦੀ ਹੈ ਅਤੇ ਸਾਜ਼ਾਂ ਦੇ ਨਾਲ ਢੱਕੀ ਜਾਂਦੀ ਹੈ ਗੱਲਬਾਤ, ਅਤੇ ਅੱਗੇ ਅਸੀਂ ਹਿੱਕ ਦੇ ਜੋ ਉਹਨਾਂ ਗਾਉਣਾ ਅਤੇ ਇੱਕ ਮਾਈਕ ਹੁੰਦਾ ਸੀ, ਸਟੇਜ ਸਾਡੀ ਰੇਹੜੀ 'ਤੇ ਲੱਗੀ ਹੁੰਦੀ ਸੀ, ਜਿਹੜੀ ਦੋ ਟਾਇਰਾਂ ਵਾਲੀ ਰੇਹੜੀ ਹੁੰਦੀ ਸੀ, ਫਿਰ ਅਸੀਂ ਉੱਥੇ ਅਸੀਂ ਗਾਉਣਾ, ਢੋਲੀ ਵਾਲਾ ਹੁੰਦਾ ਸੀ ਅਤੇ ਥੋੜ੍ਹਾ ਬਾਜੀ ਵਾਲਾ ਹੁੰਦਾ ਸੀ, ਹੱਥ ਹੁੰਦੀ ਹੁੰਦੀ ਸੀ। ਜਦੋਂ ਮੇਰਾ ਪਾਲੀ ਰਿਕਾਰਡ ਹੋਇਆ ਗੀਤ ਬਨਾਰਸ ਰਿਕਾਰਡ ਹੋਇਆ, ਮੇਰੇ ਕੋਲ ਤੁੰਗੀ ਸੀ, ਕੋਈ ਡੁੱਬੀ ਵਾਲਾ ਸੀ, ਮੇਰੇ ਕੋਲ ਦੋ ਹਿਸਾਬ ਸੀਗੇ, ਰਿਕਾਰਡ ਇੰਨਾ ਚੱਲਿਆ ਬਾਬੇ ਦੀ ਅਤੇ ਮੈਨੂੰ ਸਮਝ ਤੋਂ ਬਾਹਰ ਹੈ ਰਿਕਾਰਡ ਤੋੜਤਾ ਉਸਨੇ। ਸੋ ਇਹ ਵੀ ਆਹ ਜਿਹੜੀ ਅੱਜ ਦੀ ਗਾਇਕੀ ਹੈ ਮੈਂ ਨਿੰਦਦਾ ਨਹੀਂ, ਕਿਉਂਕਿ ਇਹਦੇ ਵਿੱਚ ਚੰਗੇ ਗਾਇਕ ਵੀ ਹੈਗੇ, ਅੱਛੀ ਗੱਲ ਕਰਦੇ, ਦਿਲ ਤੋਂ ਨੂੰ ਵੀ ਗੱਲ ਵੀ ਕਰਦੇ, ਪਰ ਜਿਹੜੇ ਛੇਤੀ ਮਸ਼ਹੂਰ ਹੋਣਾ ਚਾਹੁੰਦੇ ਆ ਬੱਚੇ ਉਹ ਉੱਖੜੇ ਹੋਏ। ਗਾਇਕੀ ਦੇ ਆਉਣ ਤੋਂ ਪਹਿਲਾਂ ਤੁਸੀਂ ਇਸ ਬਾਰੇ ਕਿਸ ਗਾਇਕ ਤੋਂ ਸੇਧ ਲਈ ਜਾਂ ਕਿਸ ਕਲਾਕਾਰ ਤੋਂ ਸੇਧ ਲਈ? ਮੈਂ ਮੇਰੇ ਉਸਤਾਦ ਗੁਰਚਰਨ ਸਿੰਘ ਸਿੰਧ ਬਦਲੀ ਕਲਾ, ਅਤੇ ਉਹ ਭੁਲਦੇ ਵੀ ਸੀਗੇ, ਉਹਨਾਂ ਕੋਲ 100 ਪਹਿਲਾਂ ਜ਼ਮੀਨ ਹੈ, ਘਰ ਬੈਠ ਕੇ ਗਾਉਂਦੇ ਸੀ, ਹੀਰ ਪੜ੍ਹਦੇ ਹੁੰਦੇ ਵੰਡਿਆ ਇਸ ਭੂੰਗੇ ਦੇ ਵਿੱਚ, ਇਹਦੇ ਨਾਲ ਹੀਰ ਮੈਨੂੰ ਆ, ਫਿਰ ਉਹਨਾਂ ਨੇ ਕੁੰਬਾ ਵਿਰਾਸਤ ਵਿੱਚ ਦਿੱਤਾ, ਅਤੇ ਉਹ ਮਸਤੀ ਜਗਾਉਂਦੇ ਸੀ। ਤੁਸੀਂ ਹੁਣ ਕਿੰਨੇ ਕੁ ਪ੍ਰੋਗਰਾਮ ਫਿਰ ਤੁਸੀਂ ਕਰਦੇ ਹੋ ਜਾ ਕੇ ਖੇਡ ਦੇ ਅੰਦਰ? ਹੁਣ ਮੈਂ ਕੋਈ ਪ੍ਰੋਗਰਾਮ 'ਤੇ ਨਹੀਂ ਜਾਂਦਾ, ਮੈਂ ਜਵਾਬ ਦੇ ਦਿੰਦਾ,
ਕੋਈ ਖਾਸ ਪ੍ਰੋਗਰਾਮ ਹੋਵੇ ਇੱਥੇ ਇੱਕ ਨਿੱਧਾ ਗੀਤ ਇੱਕ ਦੋ ਗੀਤ ਹੋ ਜਾਂਦੇ ਕਹਿ ਵੀ ਦਿੰਦਾ ਵੀ ਮੈਂ ਹੌਲੀ ਗਾਉਂਗਾ ਤੁਹਾਨੂੰ ਕਈ ਥਾਵਾਂ 'ਤੇ ਤਾਂ ਮੈਨੂੰ ਇਹ ਕਹਿ ਦਿੰਦੇ ਆ ਵੀ ਤੁਸੀਂ ਉਹ ਗਾਇਓ ਚਾਹੇ ਨਾ ਗਾਇਓ ਸਾਨੂੰ ਉਹ ਬੰਦਾ ਦਿਖਾ ਦਿਓ ਜਿੱਦਾਂ ਗਾਇਆ ਪੰਜ ਬੰਦੇ ਤੁਸੀਂ ਨਵੇਂ ਜਿਹੜੇ ਗਾਇਕ ਹੈਗੇ ਆ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਨਵੇਂ ਗਾਇਕ ਜਾਂਦੇ ਵਾਸਤੇ ਚੰਗੀ ਚੰਗੀ ਸੋਚ ਅਤੇ ਗਾਉਣਗੀ ਚੰਗੇ ਗੀਤ ਅਤੇ ਗਾਉਣਗੇ ਤੁਸੀਂ ਆਪਣੇ ਤਜਰਬੇ ਤੋਂ ਜਿਹੜੇ ਅਜੀਤ ਦੇ ਪਾਠਕ ਨੇ ਸਾਡੇ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਕੋਈ ਖਾਸ ਸੁਨੇਹਾ ਦੇਣਾ ਚਾਹੁੰਦੇ ਹੋ ਬਈ ਮੈਂ ਅਜੀਤ ਅਖਬਾਰ ਦਾ ਬਹੁਤ ਚਿੰਤਾ ਕਰ ਪੜ੍ਹਦਾ ਨਹੀਂ ਇਹਨਾਂ ਦੀ ਹਰ ਗੱਲ ਹੁੰਦੀ ਹੈ ਇਹਨਾਂ ਦੇ ਵਿੱਚ ਕੋਈ ਬਲ ਛਾਲ ਨਹੀਂ ਮੈਂ ਐਡੀਟੋਰੀਅਲ ਇਹਨਾਂ ਦਾ ਜ਼ਰੂਰ ਪੜ੍ਹਦਾ ਚੰਗਾ ਅਸਰ ਪੈਂਦਾ ਇਹਨਾਂ ਦਾ ਮਤਲਬ ਐਨ ਦੂਜੀ ਅਖਬਾਰਾਂ ਵਾਂਗੂ ਜੀ ਇੱਕ ਪਾਸਾ ਨਹੀਂ ਲੱਗਦਾ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਗੱਲ ਕਰਕੇ ਗੁਰਪਾਲ ਸਿੰਘ ਪਾਲ ਜੀ ਅਤੇ ਅਜੀਤ ਵੈਬ ਟੀ ਵੀ ਵੱਲੋਂ ਅਸੀਂ ਤੁਹਾਡਾ ਇੱਕ ਵਾਰ ਫਿਰ ਧੰਨਵਾਦ ਕਰਦੇ ਹਾਂ।